ਸਤਿ ਸ਼੍ਰੀ ਅਕਾਲ ਨਮਸਤੇ ਆਦਾਬ ਮੈਂ ਸਿਮਰਨ ਫੈਕਟ ਨਿਊਜ਼ ਬੋਲ ਵਿੱਚ ਇੰਗਰ ਦੇ ਵਿੱਚ ਤੁਹਾਡੇ ਸਭ ਦਾ ਸਵਾਗਤ ਕਰਦੀ ਹੈ ਦੋਸਤੋ ਗੱਲ ਕਰਦੇ ਹਾਂ ਪੰਜਾਬੀ ਸਿੰਗਰ ਵੀਤ ਬਲਜੀਤ ਦੀ ਵੀਤ ਬਲਜੀਤ ਜਿਨ੍ਹਾਂ ਦੇ ਅਕਸਰ ਹੀ ਗੀਤਾਂ ਨੂੰ ਫੈਨਸ ਪਰਵਾਹ ਹੁੰਗਾਰਾ ਦਿੰਦੇ ਨੇ ਹਾਲ ਫਿਲਹਾਲ ਹੀ ਉਹਨਾਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ ਜਿਸ ਦੇ ਵਿੱਚ ਉਹਨਾਂ ਨੇ ਮਾਂ ਦੇ ਉੱਤੇ ਗੀਤ ਗਾਇਆ ਹੈ ਜੀ ਹਾਂ ਇਹ ਗੀਤ ਹੁਣ ਇੰਨਾ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਕਿ ਵੇਖਦੇ ਹੀ ਵੇਖਦੇ ਸੋਸ਼ਲ ਮੀਡੀਆ ਤੇ ਹਰ ਕੋਈ ਇਸ ਵੀਡੀਓ ਨੂੰ ਦੇਖ ਆਪਣੀ ਮਾਂ ਨੂੰ ਯਾਦ ਕਰਦਾ ਦਿਖਾਈ ਦਿੱਤਾ ਪੰਜਾਬੀ ਗਾਇਕ ਤੇ ਗੀਤਕਾਰ ਵੀਤ ਬਲਜੀਤ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ ਉਹਨਾਂ ਨੇ ਆਪਣੀ ਗਾਇਕੀ ਦੇ ਕਰੀਅਰ ਵਿੱਚ ਇੰਡਸਟਰੀ ਨੂੰ ਬੇਸ਼ੁਮਾਰ ਹਿੱਟ ਗਾਣੇ ਦਿੱਤੇ ਇਨਾ ਹੀ ਨਹੀਂ ਉਹਨਾਂ ਦੇ ਲਿਖੇ ਗਾਣੇ ਗਾ ਕੇ ਕਿੰਨੇ ਹੀ ਗਾਇਕ ਸਟਾਰ ਵੀ ਬਣੇ ਵੀਤ ਬਲਜੀਤ ਦਾ ਨਾਂ ਹਾਲ ਹੀ ਦੇ ਵਿੱਚ ਸੁਰਖੀਆਂ ਵਿੱਚ ਆਇਆ ਹੈ ਦਰਅਸਲ ਗਾਇਕ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਹ ਮਾਂ ਦੇ ਗਾਣਾ ਗਾਉਂਦੇ ਨਜ਼ਰ ਆ ਰਹੇ ਨੇ ਪਰ ਇਸ ਦੌਰਾਨ ਕੁਝ ਅਜਿਹਾ ਹੁੰਦਾ ਹੈ ਜਿਸ ਤੋਂ ਬਾਅਦ ਵੀਤ ਬਲਜੀਤ ਹੀ ਨਹੀਂ ਬਲਕਿ ਉੱਥੇ ਮੌਜੂਦ ਹਰ ਸ਼ਖਸ ਭਾਵੁਕ ਹੁੰਦਾ ਨਜ਼ਰ ਆਇਆ ਵੀਡੀਓ ਵਿੱਚ ਵੀਤ ਬਲਜੀਤ ਸੜਕ ਤੇ ਖੜੇ ਨਜ਼ਰ ਆ ਰਹੇ ਨੇ ਇਸ ਦੌਰਾਨ ਉਹ ਫੈਨਸ ਦੇ ਨਾਲ ਘਿਰੇ ਹੋਏ ਨੇ ਉਹਨਾਂ ਨੇ ਸਭ ਦੇ ਸਾਹਮਣੇ ਮਾਂ ਤੇ ਗੀਤ ਗਾਇਆ ਗਾਣਾ ਗਾਉਂਦੇ ਹੋਏ ਪਹਿਲਾਂ ਤਾਂ ਵੀਤ ਬਲਜੀਤ ਦੀਆਂ ਅੱਖਾਂ ਨਮ ਹੋਈਆਂ ਇਸ ਤੋਂ ਬਾਅਦ ਉੱਥੇ ਮੌਜੂਦ ਹਰ ਕੋਈ ਭਾਵੁਕ ਹੋਇਆ ਨਜ਼ਰ ਆ ਰਿਹਾ ਹੈ ਆਖਿਰ ਅੱਖਾਂ ਨਮ ਵੀ ਕਿਉਂ ਨਾ ਹੋਣ ਵੀਤ ਬਲਜੀਤ ਨੇ ਗਾਣਾ ਗਾਇਆ ਹੀ ਇੰਨੇ ਪਿਆਰੇ ਅੰਦਾਜ਼ 'ਚ ਸੀ ਤੇਰੇ ਚੌਂਕੇ ਵਿੱਚ ਪੈਂਦੇ ਆ ਭੁਲੇਖੇ ਮਾਂ ਤੂੰ ਤਾਂ ਜਮਾ ਨਹੀਂ ਭੁੱਲਦੀ ਜੋ ਆਈ ਤਾਰਿਆਂ ਤੋਂ ਪਾਰ ਤੈਨੂੰ ਲੈਣ ਨੂੰ ਮੈਂ ਸਜ਼ਾ ਰੱਬ ਤੋਂ ਦਵਾਉਣੀ ਮੌਤ ਡੈਣ ਨੂੰ ਤੇਰੀ ਬੁੱਕਲ ਦੇ ਵਿੱਚ ਸੁੱਤੇ ਰਹਿੰਦੇ ਤੇ ਸਾਡੀ ਕਿੱਥੋਂ ਅੱਖ ਖੁੱਲਦੀ ਤੇਰੇ ਚੌਂਕੇ ਵਿੱਚ ਪੈਂਦੇ ਆ ਭੁਲੇਖੇ ਮਾਂ ਤੂੰ ਤਾਂ ਜਮਾ ਨਹੀਂ ਭੁੱਲਦੀ ਦੱਸਦੇ ਚੱਲੀਏ ਕਿ ਵੀਤ ਬਲਜੀਤ ਤਕਰੀਬਨ ਇੱਕ ਦਹਾਕੇ ਤੋਂ ਜ਼ਿਆਦਾ ਸਮੇਂ ਤੋਂ ਪੰਜਾਬੀ ਇੰਡਸਟਰੀ ਵਿੱਚ ਐਕਟਿਵ ਉਹਨਾਂ ਦੇ ਗਾਣੇ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਨੇ ਵੀਤ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹਨਾਂ ਦਾ ਗਾਣਾ ਸੁੱਤੇ ਭਾਗ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਇਸ ਗੀਤ ਨੂੰ ਲੋਕਾਂ ਦਾ ਕਾਫੀ ਅੱਛਾ ਰਿਸਪੌਂਸ ਮਿਲਦਾ ਦਿਖਾਈ ਦਿੱਤਾ ਸਤਿ ਸ਼੍ਰੀ ਅਕਾਲ ਨਮਸਤੇ ਆਦਾਬ ਮੈਂ ਸਿਮਰਨ ਫੈਕਟ ਨਿਊਜ਼ ਬੋਲ ਵਿੱਚ ਇੰਗਰ ਦੇ ਵਿੱਚ ਤੁਹਾਡੇ ਸਭ ਦਾ ਸਵਾਗਤ ਕਰਦੀ ਹੈ ਦੋਸਤੋ ਗੱਲ ਕਰਦੇ ਹਾਂ ਪੰਜਾਬੀ ਸਿੰਗਰ ਵੀਤ ਬਲਜੀਤ ਦੀ ਵੀਤ ਬਲਜੀਤ ਜਿਨ੍ਹਾਂ ਦੇ ਅਕਸਰ ਹੀ ਗੀਤਾਂ ਨੂੰ ਫੈਨਸ ਭਰਵਾਂ ਹੁੰਗਾਰਾ ਦਿੰਦੇ ਨੇ ਹਾਲ ਫਿਲਹਾਲ ਹੀ ਉਹਨਾਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ ਜਿਸ ਦੇ ਵਿੱਚ ਉਹਨਾਂ ਨੇ ਮਾਂ ਦੇ ਉੱਤੇ ਗੀਤ ਗਾਇਆ ਹੈ ਜੀ ਹਾਂ ਇਹ ਗੀਤ ਹੁਣ ਇੰਨਾ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਕਿ ਵੇਖਦੇ ਹੀ ਵੇਖਦੇ ਸੋਸ਼ਲ ਮੀਡੀਆ ਤੇ ਹਰ ਕੋਈ ਇਸ ਵੀਡੀਓ ਨੂੰ ਦੇਖ ਆਪਣੀ ਮਾਂ ਨੂੰ ਯਾਦ ਕਰਦਾ ਦਿਖਾਈ ਦਿੱਤਾ ਪੰਜਾਬੀ ਗਾਇਕ ਤੇ ਗੀਤਕਾਰ ਵੀਤ ਬਲਜੀਤ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ ਉਹਨਾਂ ਨੇ ਆਪਣੀ ਗਾਇਕੀ ਦੇ ਕਰੀਅਰ ਵਿੱਚ ਇੰਡਸਟਰੀ ਨੂੰ ਬੇਸ਼ੁਮਾਰ ਹਿੱਟ ਗਾਣੇ ਦਿੱਤੇ ਇਨਾ ਹੀ ਨਹੀਂ ਉਹਨਾਂ ਦੇ ਲਿਖੇ ਗਾਣੇ ਗਾ ਕੇ ਕਿੰਨੇ ਹੀ ਗਾਇਕ ਸਟਾਰ ਵੀ ਬਣੇ ਵੀਤ ਬਲਜੀਤ ਦਾ ਨਾਂ ਹਾਲ ਹੀ ਦੇ ਵਿੱਚ ਸੁਰਖੀਆਂ ਵਿੱਚ ਆਇਆ ਹੈ ਦਰਅਸਲ ਗਾਇਕ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਹ ਮਾਂ ਦੇ ਗਾਣਾ ਗਾਉਂਦੇ ਨਜ਼ਰ ਆ ਰਹੇ ਨੇ ਪਰ ਇਸ ਦੌਰਾਨ ਕੁਝ ਅਜਿਹਾ ਹੁੰਦਾ ਹੈ ਜਿਸ ਤੋਂ ਬਾਅਦ ਵੀਤ ਬਲਜੀਤ ਹੀ ਨਹੀਂ ਬਲਕਿ ਉੱਥੇ ਮੌਜੂਦ ਹਰ ਸ਼ਖਸ ਭਾਵੁਕ ਹੁੰਦਾ ਨਜ਼ਰ ਆਇਆ ਵੀਡੀਓ ਵਿੱਚ ਵੀਤ ਬਲਜੀਤ ਸੜਕ ਤੇ ਖੜੇ ਨਜ਼ਰ ਆ ਰਹੇ ਨੇ ਇਸ ਦੌਰਾਨ ਉਹ ਫੈਨਸ ਦੇ ਨਾਲ ਘਿਰੇ ਹੋਏ ਨੇ ਉਹਨਾਂ ਨੇ ਸਭ ਦੇ ਸਾਹਮਣੇ ਮਾਂ ਤੇ ਗੀਤ ਗਾਇਆ ਗਾਣਾ ਗਾਉਂਦੇ ਹੋਏ ਪਹਿਲਾਂ ਤਾਂ ਵੀਤ ਬਲਜੀਤ ਦੀਆਂ ਅੱਖਾਂ ਨਮ ਹੋਈਆਂ ਇਸ ਤੋਂ ਬਾਅਦ ਉੱਥੇ ਮੌਜੂਦ ਹਰ ਕੋਈ ਭਾਵੁਕ ਹੋਇਆ ਨਜ਼ਰ ਆ ਰਿਹਾ ਹੈ ਆਖਿਰ ਅੱਖਾਂ ਨਮ ਵੀ ਕਿਉਂ ਨਾ ਹੋਣ ਵੀਤ ਬਲਜੀਤ ਨੇ ਗਾਣਾ ਗਾਇਆ ਹੀ ਇੰਨੇ ਪਿਆਰੇ ਅੰਦਾਜ਼ 'ਚ ਸੀ ਤੇਰੇ ਚੌਂਕੇ ਵਿੱਚ ਪੈਂਦੇ ਆ ਭੁਲੇਖੇ ਮਾਂ ਤੂੰ ਤਾਂ ਜਮਾ ਨਹੀਂ ਭੁੱਲਦੀ ਜੋ ਆਈ ਤਾਰਿਆਂ ਤੋਂ ਪਾਰ ਤੈਨੂੰ ਲੈਣ ਨੂੰ ਮੈਂ ਸਜ਼ਾ ਰੱਬ ਤੋਂ ਦਵਾਉਣੀ ਮੌਤ ਡੈਣ ਨੂੰ ਤੇਰੀ ਬੁੱਕਲ ਦੇ ਵਿੱਚ ਸੁੱਤੇ ਰਹਿੰਦੇ ਤੇ ਸਾਡੀ ਕਿੱਥੋਂ ਅੱਖ ਖੁੱਲਦੀ ਤੇਰੇ ਚੌਂਕੇ ਵਿੱਚ ਪੈਂਦੇ ਆ ਭੁਲੇਖੇ ਮਾਂ ਤੂੰ ਤਾਂ ਜਮਾ ਨਹੀਂ ਭੁੱਲਦੀ ਦੱਸਦੇ ਚੱਲੀਏ ਕਿ ਵੀਤ ਬਲਜੀਤ ਤਕਰੀਬਨ ਇੱਕ ਦਹਾਕੇ ਤੋਂ ਜ਼ਿਆਦਾ ਸਮੇਂ ਤੋਂ ਪੰਜਾਬੀ ਇੰਡਸਟਰੀ ਵਿੱਚ ਐਕਟਿਵ ਉਹਨਾਂ ਦੇ ਗਾਣੇ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਨੇ ਵੀਤ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਉਹਨਾਂ ਦਾ ਗਾਣਾ ਸੁੱਤੇ ਭਾਗ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਇਸ ਗੀਤ ਨੂੰ ਲੋਕਾਂ ਦਾ ਕਾਫੀ ਅੱਛਾ ਰਿਸਪੌਂਸ ਮਿਲਦਾ ਦਿਖਾਈ ਦਿੱਤਾ